सत श्री अकाल, मैं हाँ जसवीर ते टीवी पंजाब दे खबरां दे इस बुलेटिन च तुहाडा स्वागत है। सब तो पहला नज़र पाउने आ अज दियां खास खास खबरां ते। पंचायती चोणां च हो रही धक्केशाही खिलाफ श्रोमणी अकाली दल ने लगाया गिदड़बाहा च धरना। सुखबीर बादल ने भी किया इस धरने नूं संबोधन। सुखबीर बादल ने कहा, असीं अकाली दल दे नाल ही दूजियां पार्टियां नूं देवांगे मुफ्त कानूनी सहायता। श्रोमणी अकाली दल ने हाईकोर्ट वालों 250 पिंडां दीआं पंचायतां दीआं चोणां रद्द करन दे फैसले दा कीता स्वागत। अकाली आगूआं ने कहा कि यह फैसला मान सरकार दे मूंह ते चपेड़ वांग। आम आदमी पार्टी ने पंचायती चोणां च धक्केशाही दे सारे रिकॉर्ड तोड़े। पंजाब कांग्रेस प्रधान राजा वड़िंग ने किया 250 पिंडां दीआं पंचायतां दीआं चोणां रद्द करन दा स्वागत। राजा वड़िंग ने कहा, विरोधी उम्मीदवारां दे कागज़ रद्द करवा के जश्न मनाउण वालियां दे घर हुण मातम छाएगा, असी धरने ते बैठण दा लवांगे बदला। राजा वड़िंग ने मुक्तसर दे SSP दफ्तर पहुँच के धक्केशाही करन वाले अधिकारियों खिलाफ़ कार्रवाई की की मंग। वड़िंग ने कहा, डिप्टी कमिश्नर SDM ते RO खिलाफ़ दर्ज होवे परचा, असी जलंधर चोण च मिली हार की भाजी मोड़न नूं तैयार। मशहूर उद्योगपति रतन टाटा का 86 साल की उम्र च देहांत। प्रधानमंत्री मोदी ने रतन टाटा के देहांत ते कीता दुख का प्रगटावा। पंजाब के मुख्यमंत्री भगवंत मान ने कहा, रतन टाटा की सख्त मेहनत ते सादगी नौजवानों नूं हमेशा करती रहेगी प्रेरित। ते हुण खबरां दा विस्थार। पंचायती चोणां च हो रही धक्केशाही खिलाफ़ अज श्रोमणी अकाली दल ने गिदड़बाहा च विशाल धरना लाया। इस धरने नूं अकाली दल दे प्रधान सुखबीर सिंह बादल ने भी संबोधन किया। सुखबीर बादल ने कहा कि अजिही धक्केशाही उन्हां ने अपनी सियासी जिंदगी च कदी नहीं देखी। पहले सरकार कागज़ भरन नहीं दिंदी सी जां कागज़ रिजैक्ट कर दिंदी सी, पर हुण तां चोण चिन्ह जारी होण तों बाद भी नामजदगी पत्र रद्द किए जा रहे हैं। सुखबीर बादल ने कहा कि इस मामले की CBI जांच करवाई जाएगी। इस दे नाल ही उन्होंने कहा कि आम आदमी पार्टी के 3800 सरपंच ते 49000 पंच बिना मुकाबला चुने गए। असी इस दे खिलाफ 300 पटीशनां दाखिल कीतियां। जेकर होरना पार्टियां दे उम्मीदवारां नूं भी कानूनी मदद की लोड़ है तो असी मुफ्त मुहैया करवावांगे। उधर श्रोमणी अकाली दल वालों अज पंचायती चोणां च धक्केशाही दे खिलाफ गिदड़बाहा विखे विशाल रोस धरना दिता जा रहा, जिथे कि सुखबीर सिंह बादल भी उत्थे पहुंचे ने। इस मौके दे उत्ते बोलदिआं सुखबीर सिंह बादल ने सीधे तौर ते कहा कि कागज भरे जा चुके सी, लिस्ट भी बन चुकी सी, पर इत्थे सारा कुछ बनन मगरों सवेरे एक नवी लिस्ट आउंदी है, जिस दे विच सीधे तौर ते कह दिता जांदा है कि आह सर्वसम्मति दे नाल सरपंच पंच चुन लै गए ने, जिस तों बाद इस लिस्ट ने सब नूं हैरान कर दिता। इन्हां ने सीधे तौर ते कहा कि असी इस दी CBI जांच करवावांगे, जिस नाल शरेआम धक्का कीता गया उह साडे कोल आ सकदे ने, जिन्हां दीआं नामजदगियां रद्द होईआं ने, फिर चाहे उह कोई भी पार्टी दा होवे असी उहनां दा हल करवावांगे। होर की कुछ बोले ने सुखबीर बादल इस मौके दे उत्ते, आओ तुहानूं उहनां दी जुबानी सुणाउंदे हां। 30 साल हो गए सियासत विच, बड़ी बार धक्के देखे है, पर जो काम अफसर ने गिदड़वे हल्के च कीता हुण ऐसा काम मैं हले तक नहीं देखा। नहीं तो की हुंदे सी, सरकार कागज ਜਦੋਂ ਭਰਦੇ ਸੀ ਉਦੋਂ ਭਰ ਨਹੀਂ ਦਿੰਦੇ ਹੁੰਦੇ ਸੀ, ਜਾਂ ਉੱਥੇ ਹੀ ਕੱਢ ਕੁੱਟ ਲੈਂਦੇ ਸੀ ਅਤੇ ਰਿਜੈਕਟ ਕਰ ਦਿੰਦੇ ਸੀ। ਇੱਥੇ ਕਾਗਜ਼ ਭਰਤੇ, ਕਾਗਜ਼ ਪਾਸ ਹੋ ਗਏ, ਲਿਸਟਾਂ ਬਣ ਕੇ ਲੱਗ ਗਈਆਂ ਪ੍ਰਵਾਨ, ਅਗਲੇ ਦਿਨ ਵਿਡਰੋਲ ਹੈ ਉਹ ਵੀ ਟੱਪ ਗਿਆ। ਜਦੋਂ ਸਾਰਾ ਕੁਛ ਟੱਪ ਗਿਆ ਤਾਂ ਸਵੇਰੇ ਲਿਸਟ ਆ ਗਈ ਨਵੀਂ, ਇਕੱਲਾ ਆਹ ਸਰਬਸੰਮਤੀ ਨਾਲ ਚੁਣਿਆ ਗਿਆ। ਆਹ ਕੋਈ ਇਲੈਕਸ਼ਨ ਪਟੀਸ਼ਨ ਨਹੀਂ ਹੋਣੀ ਇਹਦੀ, ਆਹ ਤਾਂ ਜੇਲ੍ਹ ਵਾਲਾ ਕੰਮ ਹੈ, ਜੇਲ੍ਹ ਵਾਲਾ ਕੰਮ 420 ਹੈ। ਮੈਂ DC ਤੋਂ ਸਾਰੇ ਆ, ਸਾਡੇ ਕੋਲ ਕਾਗਜ਼ ਆ ਗਏ ਹੈ। ਅੱਜ ਸਾਡੀ ਟੀਮ ਲੱਗੀ ਹੈ ਜਿਹੜੀ ਇਹਦੀ CBI ਇਨਕੁਆਇਰੀ ਕਰਾਵਾਂਗੇ। CBI ਤੇ ਮੈਂ ਤੁਹਾਨੂੰ ਲਿਖ ਕੇ ਦੇ ਦੇਣਾ, ਸਾਰੇ RO ਅੰਦਰ ਜਾਣਗੇ ਤੇ ਨੌਕਰੀ ਤੋਂ ਜਾਣਗੇ।
ਇੱਥੇ ਹੀ ਬਸ ਨਹੀਂ ਹੁੰਦੀ। ਦੱਸਦੇ ਕਿ ਇਸ ਮੌਕੇ ਦੇ ਉੱਤੇ ਉਹਨਾਂ ਨੇ ਆਪ ਤੇ ਤੰਜ ਕਰਦਿਆਂ ਕਿਹਾ ਕਿ ਬਿਨਾਂ ਇਲੈਕਸ਼ਨਾਂ ਤੋਂ ਹੀ ਆਪ ਦੇ 3,800 ਸਰਪੰਚ ਚੁਣੇ ਗਏ ਨੇ ਤੇ 59,000 ਪੰਚ, ਕਿ ਇਹ ਕੋਈ ਇਲੈਕਸ਼ਨ ਆ? ਇਸ ਮੌਕੇ ਦੇ ਉੱਤੇ ਪੂਰੇ ਗੁੱਸੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਨਜ਼ਰ ਆਏ ਨੇ, ਜਿੱਥੇ ਕਿ ਉਹਨਾਂ ਨੇ ਆਪ ਸਰਕਾਰ ਦੇ ਉੱਤੇ ਸਿੱਧੇ ਤੌਰ ਤੇ ਨਿਸ਼ਾਨੇ ਸਾਧੇ। ਦੇਖਣਾ ਤਾਂ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਪੰਜਾਬ ਸਰਕਾਰ ਇਸ ਦਾ ਕੋਈ ਜਵਾਬ ਦਿੰਦੀ ਹੈ ਜਾਂ ਫਿਰ ਨਹੀਂ। ਵੀਰੋ ਰਿਪੋਰਟ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚੋਂ 250 ਪੰਚਾਇਤ ਚੋਣਾਂ ਰੱਦ ਕਰਨ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਦਲਜੀਤ ਸਿੰਘ ਚੀਮਾ ਅਤੇ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਹੈ ਕਿ ਹਾਈ ਕੋਰਟ ਦਾ ਇਹ ਫੈਸਲਾ ਮਾਨ ਸਰਕਾਰ ਦੇ ਮੂੰਹ 'ਤੇ ਚਪੇੜ ਵਾਂਗ ਹੈ, ਇਹ ਸਰਕਾਰੀ ਧੱਕੇਸ਼ਾਹੀ ਖਿਲਾਫ ਲੋਕਤੰਤਰ ਦੀ ਜਿੱਤ ਹੈ। ਅਕਾਲੀ ਲੀਡਰਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਪੰਚਾਇਤੀ ਚੋਣਾਂ 'ਚ ਧੱਕੇਸ਼ਾਹੀ ਦੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਇਸ ਸੰਬੰਧੀ ਕਈ ਵੀਡੀਓ ਵਾਇਰਲ ਹੋਏ ਸਨ ਜਿਨ੍ਹਾਂ ਦਾ ਹਾਈਕੋਰਟ ਨੇ ਨੋਟਿਸ ਲਿਆ। ਹਾਈਕੋਰਟ ਨੇ ਮਾਨ ਸਰਕਾਰ ਖਿਲਾਫ ਸਖ਼ਤ ਟਿੱਪਣੀ ਵੀ ਕੀਤੀ। ਹਾਈਕੋਰਟ ਦਾ ਫੈਸਲਾ ਮਾਨ ਸਰਕਾਰ ਨੂੰ ਸ਼ਰਮਸਾਰ ਕਰਨ ਵਾਲਾ ਹੈ। ਦੱਸ ਦਈਏ ਕਿ ਅੱਜ ਦੀ ਪ੍ਰੈਸ ਕਾਨਫਰੰਸ 'ਚ ਉਹਨਾਂ ਉਮੀਦਵਾਰਾਂ ਨੇ ਵੀ ਆਪਣੀ ਗੱਲ ਮੀਡੀਆ ਸਾਹਮਣੇ ਰੱਖੀ ਜਿਨ੍ਹਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਸਨ। ਇਸ ਦੇ ਨਾਲ ਹੀ ਅੱਜ ਹਾਈਕੋਰਟ ਨੇ ਪਟਿਆਲਾ, ਮੋਗਾ ਅਤੇ ਤਰਨ ਤਾਰਨ ਦੀਆਂ ਕੁਝ ਹੋਰ ਪੰਚਾਇਤਾਂ ਦੀਆਂ ਚੋਣਾਂ 'ਤੇ ਪ੍ਰਤੀਕਿਰਿਆ 'ਤੇ ਵੀ ਰੋਕ ਲਗਾ ਦਿੱਤੀ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੀਆਂ ਕੁਝ ਪੰਚਾਇਤਾਂ ਦੀਆਂ ਚੋਣਾਂ ਤੇ ਰੋਕ ਲਗਾ ਦਿੱਤੀ ਹੈ ਅਤੇ ਇੱਥੇ 15 ਅਕਤੂਬਰ ਨੂੰ ਚੋਣਾਂ ਨਹੀਂ ਹੋਣਗੀਆਂ। ਦਰਅਸਲ ਪੰਜਾਬ ਦੇ ਵਿੱਚ 25 ਸਤੰਬਰ ਨੂੰ ਪੰਚਾਇਤੀ ਚੋਣਾਂ ਦਾ ਐਲਾਨ ਹੋਣ ਮਗਰੋਂ ਸੂਬੇ ਦੇ ਵੱਖ ਵੱਖ ਹਿੱਸਿਆਂ ਤੋਂ ਚੋਣ ਨਾਲ ਸੰਬੰਧਿਤ ਹਿੰਸਾ ਅਤੇ ਧੱਕੇਸ਼ਾਹੀ ਦੀਆਂ ਖ਼ਬਰਾਂ ਦੇਖਣ ਸੁਣਨ ਨੂੰ ਮਿਲਣ ਲੱਗੀਆਂ। ਇਹਨਾਂ ਦੇ ਵਿੱਚ ਕਥਿਤ ਧੱਕੇਸ਼ਾਹੀਆਂ ਦੇ ਮਾਮਲਿਆਂ ਦੇ ਵਿੱਚ ਇਲਜ਼ਾਮ ਲੱਗੇ ਕਿ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਉਮੀਦਵਾਰਾਂ ਨੂੰ ਚੋਣਾਂ ਲੜਨ ਤੋਂ ਰੋਕਣ ਵਾਸਤੇ ਸੱਤਾਧਾਰੀ ਧਿਰ ਮਸ਼ੀਨਰੀ ਦੀ ਦੁਰਵਰਤੋਂ ਕਰ ਰਹੀ ਹੈ। ਇਸੇ ਸੰਬੰਧੀ ਕਈ ਲੋਕਾਂ ਨੇ ਸੱਤਾਧਾਰੀ ਧਿਰ ਖਿਲਾਫ਼ ਅਦਾਲਤ ਦਾ ਰੁਖ ਕੀਤਾ, ਪਰ ਇੱਥੇ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਜੇਕਰ ਇਲੈਕਸ਼ਨ ਦਾ ਕਾਣ ਹੁੰਦਾ ਹੈ ਤਾਂ ਪੰਚਾਇਤ ਲੋਕਾਂ ਦੀ ਮਰਜ਼ੀ ਦੇ ਨਾਲ ਨਹੀਂ ਚੁਣੀ ਜਾਂਦੀ ਤਾਂ ਇਹ ਸਰਕਾਰ ਦੇ ਵਾਸਤੇ ਡੁੱਬ ਕੇ ਮਰਨ ਵਾਲੀ ਗੱਲ ਹੈ। ਹੋਰ ਕੀ ਕੁਝ ਆਖਦੇ ਨੇ ਦਲਜੀਤ ਸਿੰਘ ਚੀਮਾ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਜ਼ੁਬਾਨੀ। ਜੇ ਇੱਕ ਪਿੰਡ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਜੇ ਇਲੈਕਸ਼ਨ ਦਾ ਕਾਣ ਹੁੰਦਾ, ਪੰਚਾਇਤ ਜਿਹੜੀ ਹੈ ਲੋਕਾਂ ਦੀ ਮਰਜ਼ੀ ਦੀ ਨਹੀਂ ਚੁਣੀ ਜਾਂਦੀ, ਧੱਕੇਸ਼ਾਹੀ ਹੁੰਦੀ ਹੈ, ਤੇ ਇਹ ਸਰਕਾਰ ਵਾਸਤੇ ਡੁੱਬ ਮਰਨ ਵਾਲੀ ਗੱਲ ਹੁੰਦੀ। ਜਿੰਨੇ ਲੋਕੀ ਉਦਣ ਹਾਈਕੋਰਟ ਚ ਗਏ, ਸਾਰੀਆਂ ਦੀਆਂ ਸਾਰੀਆਂ ਪੰਚਾਇਤਾਂ ਸਟੇ ਹੋ ਗਈਆਂ, ਇਸ ਤੋਂ ਵੱਡੀ ਸਰਕਾਰ ਵਾਸਤੇ ਸ਼ਰਮ ਦੀ ਗੱਲ ਕੀ ਹੋਣੀ। ਪਰ ਉਧਰ ਰਾਹਤ ਕਿਸ ਚੀਜ਼ ਦੀ ਮਹਿਸੂਸ ਹੋ ਰਹੀ ਵੀ ਸ਼ਾਇਦ ਹਾਲੇ ਬਾਕੀ ਬਚ ਗਈ। ਪਰ ਆਹ ਤੁਹਾਡੇ ਸਾਹਮਣੇ ਆ ਜਿਹੜੇ ਬੈਠੇ, ਇਹ ਸਾਰੇ ਹੀ ਉਹ ਸੱਜਣ ਹੈ, ਸਾਡੀਆਂ ਭੈਣਾਂ ਵੀ ਇਹਦੇ ਚ ਸ਼ਾਮਲ ਆ, ਬੀਬੀਆਂ ਸ਼ਾਮਲ ਆ, ਜਿਨ੍ਹਾਂ ਨੇ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਭਰੇ ਸੀ ਇਸ ਭਾਵਨਾ ਦੇ ਨਾਲ ਕਿ ਜੇ ਪਿੰਡ ਦੇ ਲੋਕੀ ਸਾਡਾ ਸਹਿਯੋਗ ਕਰਨਗੇ ਤੇ ਅਸੀਂ ਪਿੰਡ ਦੀ ਸੇਵਾ ਕਰਨੀ। ਪਰ ਇਹਨਾਂ ਨੇ ਤੇ ਹਾਲੇ ਸੇਵਾ ਕੀ ਕਰਨੀ ਸੀ? ਜੋ ਸਰਕਾਰ ਦੇ ਅਫਸਰਾਂ ਨੇ, ਪੁਲਿਸ ਨੇ ਇਹਨਾਂ ਦੀ ਸੇਵਾ ਕੀਤੀ, ਉਹ ਤੁਹਾਨੂੰ ਅਸੀਂ ਕਈਆਂ ਦੇ ਨਾਲ ਇੱਥੇ ਰੂਬਰੂ ਵੀ ਕਰਾਵਾਂਗੇ। ਦੱਸਦੇ ਕਿ ਇੱਥੇ ਬਹੁਤ ਸਾਰੇ ਪਾਰਟੀ ਦੇ ਆਗੂ ਜਿਹੜੇ ਕਿ ਪੰਚਾਇਤੀ ਚੋਣਾਂ ਲੜ ਰਹੇ ਸਨ, ਜਿਨ੍ਹਾਂ ਦੇ ਕਿ ਨਾਮ ਵੀ ਠੀਕ ਸਨ, ਕਾਗਜ਼ ਵੀ ਠੀਕ ਸਨ, ਪਰ ਫਿਰ ਵੀ ਉਹਨਾਂ ਦੇ ਨਾਮਜ਼ਦਗੀ ਪੱਤਰ ਰੱਦ ਕਰ ਦਿੱਤੇ ਗਏ ਸਨ, ਜਿਸ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ। ਕਈ ਜਗ੍ਹਾ ਤੇ ਧਰਨੇ ਦਿੱਤੇ ਜਾ ਰਹੇ ਨੇ ਤੇ ਦਲਜੀਤ ਸਿੰਘ ਚੀਮਾ ਨੇ ਵੀ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਉੱਤੇ ਤੰਜ ਕੱਸਿਆ। ਵੀਰੋ ਰਿਪੋਰਟ। ਪੰਜਾਬ ਤੇ ਹਰਿਆਣਾ ਹਾਈਕੋਰਟ ਵੱਲੋਂ ਸੂਬੇ ਦੇ 250 ਪਿੰਡਾਂ 'ਚ ਪੰਚਾਇਤੀ ਚੋਣਾਂ ਦਾ ਅਮਲ ਰੋਕ ਦਿੱਤਾ ਗਿਆ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਹਾਈਕੋਰਟ ਦੇ ਇਸ ਫੈਸਲੇ ਦਾ ਸਵਾਗਤ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਮੁਕਤਸਰ ਸਾਹਿਬ ਦੇ DC, ਗਿੱਦੜਬਾਹਾ ਦੇ SDM ਅਤੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ 'ਤੇ ਤੰਜ਼ ਕੱਸੇ। ਉਹਨਾਂ ਕਿਹਾ ਕਿ ਵਿਰੋਧੀ ਉਮੀਦਵਾਰਾਂ ਦੇ ਕਾਗਜ਼ ਰੱਦ ਕਰਵਾ ਕੇ ਜਸ਼ਨ ਮਨਾਉਣ ਵਾਲਿਆਂ ਦੇ ਘਰ ਹੁਣ ਮਾਤਮ ਛਾਏਗਾ। ਉਹਨਾਂ ਗਿੱਦੜਬਾਹਾ ਵਾਲਿਆਂ ਨੂੰ ਖੁਸ਼ੀ ਮਨਾਉਣ ਅਤੇ ਆਮ ਆਦਮੀ ਪਾਰਟੀ ਦਾ ਮੰਜਾ ਮੁੱਦਾ ਮਾਰਨ ਦੀ ਅਪੀਲ ਕੀਤੀ। ਰਾਜਾ ਵੜਿੰਗ ਨੇ ਕਿਹਾ ਕਿ ਅਸੀਂ ਭਗਵੰਤ ਮਾਨ ਨੂੰ ਹਰਾ ਕੇ ਆਪਣੇ ਗੁੱਸੇ ਦਾ ਇਜ਼ਹਾਰ ਕਰਨਾ ਹੈ। ਅਸੀਂ ਧੱਕੇਸ਼ਾਹੀ ਕਰਨ ਵਾਲਿਆਂ ਤੋਂ 3 ਦਿਨ ਧਰਨੇ ਤੇ ਬੈਠਣ ਦਾ ਬਦਲਾ ਲਵਾਂਗੇ। ਚੋਣਾਂ ਰੱਦ ਹੋਣ ਦੇ ਬਾਅਦ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਗੁੱਸਾ ਠੰਡਾ ਹੁੰਦਾ ਨਜ਼ਰ ਨਹੀਂ ਆ ਰਿਹਾ। ਉਹਨਾਂ ਨੇ ਹੁਣ ਇੱਕ ਬਿਆਨ ਦਿੱਤਾ ਹੈ ਜਿਸ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ ਹੁਣ ਸਾਰੇ ਉਹ ਤਿਆਰ ਹੋ ਜਾਣ ਜਿਨ੍ਹਾਂ ਨੇ ਸਾਡੀਆਂ ਨਾਮਜ਼ਦਗੀਆਂ ਰੱਦ ਕਰਵਾਈਆਂ ਸੀ। ਨਾਲ ਹੀ ਬੋਲਦੇ ਰਾਜਾ ਵੜਿੰਗ ਨੇ ਕਿਹਾ ਕਿ ਉਹ ਵੀ ਤਿਆਰੀ ਵੱਟ ਲੈਣ ਜਿਨ੍ਹਾਂ ਨੇ ਘਰ ਭੰਗੜੇ ਪਾਏ ਸਨ, ਲੱਡੂ ਵੰਡੇ ਸਨ, ਇਹਨਾਂ ਦੇ ਘਰ ਹੁਣ ਮਾਤਮ ਛਾ ਜਾਣਗੇ। ਅੱਗੇ ਕੀ ਕੁਛ ਬੋਲੇ ਰਾਜਾ ਵੜਿੰਗ, ਆਓ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਹਾਂ ਵੀ ਮਿਸਟਰ DC ਸਾਹਿਬ ਔਰ SDM ਸਾਹਿਬ ਤੇ RO ਸਾਹਿਬ ਤੇ ਖਾਸ ਕਰਕੇ ਨਵੇਂ ਬਣੇ ਆਮ ਆਦਮੀ ਪਾਰਟੀ ਦੇ ਆਗੂ ਸਹਿਬਾਨ,
और खास करके आम आदमी पार्टी दे वड्डे लीडर जिन्होंने फोन करके साडा रद्द कराया सी, खिड़किया वाला पिंड दी इलेक्शन रद्द हो गई है। वह पटीशन अपनी पहला पै गई सी, खुशा जी ते जिहड़ा अपना मुंडा होर पटीशन 250 पंचायतां दे विच अज आ गई है, वह रद्द हो गई चुनाव। तो दूजियां अपनियां कल 67 जिहड़ियां अपनियां रिट पटीशन दायर हो जाणियां। तो बई तैयारी वट लो मित्रो, तो अज जिन्हां दे घरे भंगड़े पै गए लड्डू वंडे इन्हां दे घरे हुण मातम छा जाणा। दस दिए कि राजा वड़िंग ने सदे तौर ते पंजाब सरकार नूं चेतावनी दित्ती, कहा कि असीं हुण उस गल दा भी बदला लवांगे जिहड़ियां 3 रातां असीं धरने ते कट्टियां ने। इस मौके दे उत्ते राजा वड़िंग काफी गुस्से दे विच नजर आए अते उन्हां ने कहा कि जिन्हां ने भी साडियां नामजदगियां रद्द करवाईआं ने ओह हुण अपने आप नूं संभाल लैण ते उन्हां दे घर दे विच हुण मातम छा जाणगे। ब्यूरो रिपोर्ट। पंजाब कांग्रेस दे प्रधान राजा वड़िंग ने अज मुक्तसर साहब के SSP दफ्तर पहुँच के धक्केशाही करने वाले अधिकारियों खिलाफ कार्रवाई की मांग की है। राजा वड़िंग ने कहा कि जिले के डिप्टी कमिश्नर गिदड़बाहा के SDM ते RO खिलाफ परचा दर्ज किया जाना चाहिए। इन्हां अधिकारियों ने मान सरकार के दबाव हेठ विरोधी उम्मीदवार के नामजदगी पत्र रद्द किए हैं। कई उम्मीदवार के जाली दस्तखत करने का मामला भी सामने आया है। राजा वड़िंग ने कहा कि इस पूरे मामले की पड़ताल की जानी चाहिए है, तो आरोपियों नूं सज़ा मिलनी चाहिए है। इस दे नाल ही राजा वड़िंग ने कहा कि पंचायती चोणां की प्रक्रिया बिना किसी दबाव तो दोबारा शुरू होनी चाहिए है। असी CM भगवंत मान जलंधर जिमनी चोण च मिली हार की भाजी मोड़न लई तैयार हाँ। दस दिए कि गिदड़बाहा दे विच 29 पिंडां दे 67 सरपंच अते पंचां दे उम्मीदवार जिन्हां दे कि कागज़ रद्द हुए ने हुण उन्हां नूं अपने नाल लै के राजा वड़िंग श्री मुक्तसर साहिब दे SSP दफ्तर पहुंचे ने, जिथे कि उन्हां ने 67 व्यक्तियां वल्लों अलग अलग शिकायतां डिप्टी कमिश्नर SDM गिदड़बाहा ते RO विरुद्ध सख्त कानूनी कार्रवाई करन लई SSP श्री मुक्तसर साहिब नूं दरखास्तां दित्तियां। इस मौके दे उत्ते उन्हां ने आम आदमी पार्टी दे उत्ते तंज कसिया ते कहा है कि जिहड़ी जलंधर वाली भाजी है ओह तां गिदड़बाहा मोड़ के ही पंजाब सरकार नूं दम लवेगा। SSP ऑफिस पहुंचे हैं, असी 60 पटीशनर जिन्हां दे कागज रद्द कर दिते गए, इन्हां दे कागज सही पाए गए। साडे कोल RO रिटर्निंग ऑफिसर दीआं रसीदां हैगीआं, नॉमीनेशन दाखिल करन दी रसीद है, फिर इन्हां दे कागज सही पाए गए, ओह रसीद साडे कोल हैगी आ। और कुछ लोगों को कहता भी थोड़े कागज विड्रॉ कर ले गए है, भी तुसीं विड्रॉ कर ले, जिन्हां ने इह गल कहिंदे ओह एफीडेविट देण आए है नाल कि असी कोई कागज विड्रॉ नहीं किया। इन्होंने फोर्जरी दस्तखत करा के जा करके इन्हों RO साहबाना ने, क्योंकि जा तो उन्होंने बुलाते कि तू विड्रॉ करना चाहना तेरे दस्तखत है, इन्होंने वो वापस ले ले। और रात को 4 बजे इन्होंने लिस्टा लाइया। साड़ी ये मंग है कि RO ते ARO ते SDM ते DC रले रहे, साथों एफीडेविट लैन, तो कारनामे ते किस्से आने वाले समय च भी उजागर करूंगा उन्होंने, मैं ईवन SDM दे भी, इन्हां लोगों ने धोखा किया है। सो इस करके असी सानू पूरन उम्मीद है SSP ते, और सानू चंगा बंदा लग्या SSP इतों का, उन्हें लॉ एंड ऑर्डर की स्थिति से भी काबू पाया हुआ। पुलिस ने 2 दिन का साडा चंगा साथ दिता आम लोगों का, आम का यह ना हो, इन्हों का यह भी नहीं पता भी जे उन्होंने चंगा कह दिए तो उन्होंने बदल देन तड़के। ये जरा जलंधर वाली भाजी है गिदड़बा मोड़ के भेजूगा भगवंत मान। दस दिए कि लगातार अमरिंदर सिंह राजा वड़िंग पहला 3 दिन तो धरने ते बैठे हुए सन, जिस तो बाद वड्डी कार्रवाई की गई है। तो हुण तुहानू दस दिए कि इत्थे अमरिंदर सिंह राजा वड़िंग अजे भी चुप नहीं हैं। उन्होंने वल्लों सीधे तौर पर पंजाब सरकार नूं चेतावनी दित्ती गई है कि जिहड़ी जलंधर वाली भाजी है वह तो हुण गिदड़बाहा तुहानू मोड़ के ही दम लवेगा। ब्यूरो रिपोर्ट। मशहूर उद्योगपति रतन टाटा का देहांत हो गया है। उन्होंने बुधवार को 86 साल की उम्र च मुंबई के ब्रीच कैंडी हस्पताल च आखिरी साह लिया। उन्होंने कुछ दिन पहला हस्पताल च दाखिल करवाया गया सी। प्रधानमंत्री नरेंद्र मोदी ने रतन टाटा के देहांत ते डूंघे दुख का प्रगटावा किया है। PM मोदी ने कहा कि रतन टाटा एक दूरदर्शी व्यापारक लीडर, दयालू और असाधारण इंसान सन। रतन टाटा एक उदार व्यक्ति सन, तो मुसीबत के समय देश की मदद लई हमेशा तैयार रहिंदे सन। रतन टाटा के देहांत ते पंजाब के मुख्यमंत्री भगवंत मान समेत होरना लीडर ने भी दुख जताया है। मुख्यमंत्री भगवंत मान ने देश में उद्योगिक विकास के नवे युग की शुरुआत करन च रतन टाटा के लामिसाल योगदान को याद किया। उन्होंने कहा कि रतन टाटा की सख्त मेहनत, वचनबद्धता, समर्पित भावना और सादगी नौजवान पीढ़ी को हमेशा अपनी पसंद के खेत्र च मुकाम बनाने प्रेरित करती रहेगी।
ਦੇਸ਼ ਦੇ ਮਸ਼ਹੂਰ ਉਦਯੋਗਪਤੀ ਅਤੇ ਟਾਟਾ ਗਰੁੱਪ ਦੇ ਚੇਅਰਮੈਨ ਰਤਨ ਟਾਟਾ ਨਹੀਂ ਰਹੇ। ਬੁੱਧਵਾਰ ਯਾਨੀ ਕਿ 9 ਅਕਤੂਬਰ ਦੀ ਰਾਤ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਉਹਨਾਂ ਨੇ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਆਖਰੀ ਸਾਹ ਲਿਆ। ਦੱਸ ਦਈਏ ਕਿ ਲਗਾਤਾਰ ਉਹ ਕਈ ਬਿਮਾਰੀਆਂ ਤੋਂ ਘਿਰੇ ਹੋਏ ਸਨ, ਜਿਸ ਕਰਕੇ ਉਹਨਾਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਸੀ, ਪਰ ਵਾਧੂ ਉਮਰਾਂ ਤੇ ਡਾਕਟਰਾਂ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹਨਾਂ ਦੀ ਜਾਨ ਨਹੀਂ ਬਚਾਈ ਜਾ ਸਕੀ। ਇਸ ਮੌਕੇ ਦੇ ਉੱਤੇ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਉਹਨਾਂ ਨੇ ਫੇਸਬੁੱਕ ਦੇ ਉੱਤੇ ਪੋਸਟ ਪਾ ਕੇ ਦੁੱਖ ਸਾਂਝਾ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਵੀਰਵਾਰ ਨੂੰ ਉੱਘੇ ਉਦਯੋਗਪਤੀ ਰਤਨ ਟਾਟਾ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ, ਜਿਨ੍ਹਾਂ ਨੇ ਬੁੱਧਵਾਰ ਦੇਰ ਸ਼ਾਮ ਮੁੰਬਈ ਵਿਖੇ ਆਖਰੀ ਸਾਹ ਲੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਉੱਘੇ ਉਦਯੋਗਪਤੀ ਰਤਨ ਟਾਟਾ ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਨੇ ਟਵੀਟ ਕਰਦਿਆਂ ਲਿਖਿਆ ਕਿ ਮਸ਼ਹੂਰ ਕਾਰੋਬਾਰੀ ਅਤੇ ਪਰਉਪਕਾਰੀ ਰਤਨ ਟਾਟਾ ਦੇ ਦੇਹਾਂਤ ਬਾਰੇ ਸੁਣ ਕੇ ਬਹੁਤ ਦੁੱਖ ਹੋਇਆ। ਉਹਨਾਂ ਦੀ ਦੂਰਦਰਸ਼ੀ ਲੀਡਰਸ਼ਿਪ, ਉਦਮੀ ਭਾਵਨਾ ਅਤੇ ਸਮਾਜਿਕ ਕਾਰਨਾ ਪ੍ਰਤੀ ਵਚਨਬੱਧਤਾ ਨੇ ਰਾਸ਼ਟਰ ਤੇ ਅਮਿਟ ਛਾਪ ਛੱਡੀ ਹੈ। ਉਹਨਾਂ ਦੇ ਪਰਿਵਾਰ, ਦੋਸਤਾਂ ਤੇ ਟਾਟਾ ਸਮੂਹ ਪ੍ਰਤੀ ਹਮਦਰਦੀ। ਐਸੇ ਹੀ ਗੱਲ ਕਰੀਏ ਜੇਕਰ ਰਾਜਾ ਵੜਿੰਗ ਦੀ, ਤਾਂ ਉਹਨਾਂ ਨੇ ਵੀ ਦੁੱਖ ਪ੍ਰਗਟ ਕੀਤਾ ਆ। ਉਹਨਾਂ ਨੇ ਕਿਹਾ ਕਿ ਆਪਣੀ ਬੇਮਿਸਾਲ ਅਗਵਾਈ ਅਤੇ ਦੂਰ ਅੰਦੇਸ਼ੀ ਸੋਚ ਦੁਆਰ ਭਾਰਤ ਨੂੰ ਬਦਲਣ ਵਾਲੇ ਸ਼੍ਰੀ ਰਤਨ ਟਾਟਾ ਜੀ ਦੇ ਦੇਹਾਂਤ ਤੇ ਬਹੁਤ ਦੁੱਖ ਹੋਇਆ। ਅਸੀਂ ਦੱਸ ਦਈਏ ਕਿ ਵੱਖ ਵੱਖ ਸਿਆਸੀ ਆਗੂਆਂ ਦੇ ਵੱਲੋਂ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ, ਜਿੱਥੇ ਕਿ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਵੀ ਫੇਸਬੁੱਕ ਤੇ ਪੋਸਟ ਸਾਂਝੀ ਕੀਤੀ ਗਈ ਅਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਇੱਕ ਸੱਚੇ ਰਾਸ਼ਟਰ ਨਿਰਮਾਤਾ ਅਤੇ ਪ੍ਰਸਿੱਧ ਉਦਯੋਗਪਤੀ ਰਤਨ ਟਾਟਾ ਦੇ ਦੇਹਾਂਤ ਹੋ ਜਾਣ ਤੇ ਬੇਹੱਦ ਦੁੱਖ ਪ੍ਰਗਟ ਕੀਤਾ ਜਾ ਰਿਹਾ। ਉਹਨਾਂ ਦੀ ਦੂਰ ਅੰਦੇਸ਼ੀ ਲੀਡਰਸ਼ਿਪ ਨੇ ਭਾਰਤ ਦੇ ਉਦਯੋਗ ਜਗਤ ਨੂੰ ਵਡਮੁੱਲਾ ਆਕਾਰ ਦਿੱਤਾ। ਭਾਰਤ ਦੇ ਵਿਕਾਸ ਅਤੇ ਤਰੱਕੀ ਵਿੱਚ ਰਤਨ ਟਾਟਾ ਦੀ ਅਹਿਮ ਭੂਮਿਕਾ ਰਹੀ ਹੈ। ਦੱਸ ਦਈਏ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਵੱਖ ਵੱਖ ਸਿਆਸੀ ਆਗੂਆਂ ਦੇ ਵੱਲੋਂ ਦੁੱਖ ਪ੍ਰਗਟ ਕੀਤਾ ਗਿਆ ਅਤੇ ਹਰ ਇੱਕ ਦੇ ਵੱਲੋਂ ਪੋਸਟ ਸਾਂਝੀ ਕਰਕੇ ਦੁੱਖ ਸਾਂਝਾ ਕੀਤਾ ਗਿਆ। ਵੀਰੋ ਰਿਪੋਰਟ। ਹਰਿਆਣਾ 'ਚ ਭਾਜਪਾ ਦੇ ਸੀਨੀਅਰ ਆਗੂ ਅਨਿਲ ਵਿਜ ਨੇ ਕਾਂਗਰਸ ਵੱਲੋਂ ਚੋਣ ਕਮਿਸ਼ਨ ਨੂੰ ਦਿੱਤੀਆਂ ਜਾ ਰਹੀਆਂ ਸ਼ਿਕਾਇਤਾਂ ਨੂੰ ਗੈਰ ਜ਼ਰੂਰੀ ਦੱਸਿਆ। ਅਨਿਲ ਵਿਜ ਨੇ ਕਿਹਾ ਕਿ ਭਾਜਪਾ ਇਹ ਚੋਣ ਜਿੱਤ ਚੁੱਕੀ ਹੈ, ਸੂਬੇ ਦੀ ਜਨਤਾ ਨੇ ਭਾਜਪਾ ਦੇ ਹੱਕ 'ਚ ਫੈਸਲਾ ਦਿੱਤਾ ਹੈ, ਕਾਂਗਰਸ ਨੂੰ ਇਹ ਗੱਲ ਸਵੀਕਾਰ ਕਰਨੀ ਚਾਹੀਦੀ ਹੈ। ਇਸ ਦੇ ਨਾਲ ਹੀ ਅਨਿਲ ਵਿਜ ਨੇ ਕਿਹਾ ਕਿ ਉਹਨਾਂ ਨੇ ਹਮੇਸ਼ਾ ਪਾਰਟੀ ਵਰਕਰਾਂ ਦਾ ਉਤਸ਼ਾਹ ਵਧਾਇਆ ਹੈ। ਭਾਜਪਾ ਦੇ ਇੰਟਰਨਲ ਸਰਵੇ 'ਚ ਵੀ ਪਾਰਟੀ ਹਰਿਆਣਾ 'ਚ ਚੋਣ ਹਾਰ ਰਹੀ ਸੀ। ਐਗਜ਼ਿਟ ਪੋਲਸ 'ਚ ਹਰਿਆਣਾ 'ਚ ਕਾਂਗਰਸ ਦੀ ਸਰਕਾਰ ਬਣਨ ਦੀ ਗੱਲ ਕਹੀ ਗਈ। ਗਿਣਤੀ ਵਾਲੇ ਦਿਨ ਜਦ ਸਵੇਰੇ ਕਾਂਗਰਸ ਦੇ ਪੱਖ 'ਚ ਰੁਝਾਨ ਆਉਣੇ ਸ਼ੁਰੂ ਹੋਏ ਤਾਂ ਵੀ ਉਹਨਾਂ ਨੇ ਕਿਹਾ ਸੀ ਕਿ ਘਬਰਾਉਣ ਦੀ ਲੋੜ ਨੇ, ਸੂਬੇ ਅੰਦਰ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਹੀ ਬਣੇਗੀ। ਅਨਿਲ ਵਿਜ ਨੇ ਕਿਹਾ ਕਿ ਉਹ ਰਾਜਨੀਤਿਕ ਪੰਡਿਤ ਨੇ, ਉਹਨਾਂ ਦੀ ਗੱਲ ਕਦੀ ਵੀ ਝੂਠ ਸਾਬਤ ਨਹੀਂ ਹੁੰਦੀ। ਇਸ ਦੇ ਨਾਲ ਹੀ ਅਨਿਲ ਵਿਜ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਹਰਿਆਣਾ ਦਾ ਸੀਐਮ ਬਣਾਇਆ ਜਾਂਦਾ ਹੈ ਤਾਂ ਉਹ ਸੂਬੇ ਨੂੰ ਦੇਸ਼ ਦਾ ਨੰਬਰ 1 ਰਾਜ ਬਣਾ ਦੇਣਗੇ। ਚੋਣ ਕਮਿਸ਼ਨ ਨੇ ਮੰਗਲਵਾਰ ਨੂੰ ਹਰਿਆਣਾ ਦੀਆਂ ਕੁਝ ਸੀਟਾਂ ਤੇ ਈਵੀਐਮ ਨਾਲ ਛੇੜਛਾੜ ਕਰਨ ਦੇ ਮਾਮਲੇ ਤੇ ਨੇਤਾਵਾਂ ਦੇ ਦਾਅਵਿਆਂ ਨੂੰ ਰੱਦ ਕਰ ਦਿੱਤਾ। ਕਾਂਗਰਸ ਨੇਤਾਵਾਂ ਨੇ ਦਾਅਵਾ ਕੀਤਾ ਸੀ ਕਿ ਈਵੀਐਮ ਮਸ਼ੀਨਾਂ ਵਿੱਚ ਬੈਟਰੀ ਚਾਰਜ ਦੀ ਵੱਖਰੀ ਸਥਿਤੀ ਕਾਰਨ ਵੱਖ ਵੱਖ ਨਤੀਜੇ ਸਾਹਮਣੇ ਆਏ ਨੇ, ਪਰ ਉੱਥੇ ਹੁਣ ਇਸ ਮਾਮਲੇ ਤੇ ਬੋਲਦੇ ਹੋਏ ਅਨਿਲ ਵਿਜ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਹੁਣ ਕਾਂਗਰਸ ਹਾਰ ਗਈ ਆ ਤਾਂ ਉਹ ਆਪਣੀ ਹਾਰ ਦਾ ਸਾਹਮਣਾ ਕਰੇ ਤੇ ਉਹ ਇਸ ਦਾ ਸੰਸਕਾਰ ਕਿਵੇਂ ਕਰਦੇ ਨੇ ਇਹ ਤਾਂ ਹੁਣ ਉਹਨਾਂ ਤੇ ਹੀ ਨਿਰਭਰ ਕਰਦਾ। ਉਹਨਾਂ ਨੇ ਕਿਹਾ ਕਿ ਉਹ ਹੁਣ ਜਲਾ ਕੇ ਜਾਂ ਦਬਾ ਕੇ ਕਰਦੇ ਨੇ ਇਹ ਤਾਂ ਹੁਣ ਉਹਨਾਂ ਨੂੰ ਹੀ ਪਤਾ, ਪਰ ਜੋ ਵੀ ਹੈ ਹਾਰ ਤਾਂ ਉਹਨਾਂ ਦੀ ਹੋ ਚੁੱਕੀ ਹੈ, ਇਹ ਉਹਨਾਂ ਨੂੰ ਮੰਨਣਾ ਵੀ ਪਵੇਗਾ। ਦੇਖੀਏ ਉਹ ਹਾਰ ਗਏ ਹੈ, ਆਪਣੀ ਹਾਰ ਕਾ ਸੰਸਕਾਰ ਉਹ ਕੈਸੇ ਕਰਤੇ ਹੈ ਇਹ ਉਨਕੇ ਉੱਪਰ ਹੈ। ਉਹ ਜਲਾ ਕੇ ਕਰਤੇ ਹੈ, ਦਬਾ ਕੇ ਕਰਤੇ ਹੈ, ਕੈਸੇ ਕਰਤੇ ਹੈ, ਹਮੇ ਅਲਗ ਅਲਗ ਹੋਤੀ ਹੈ, ਜੈਸੇ ਵੀ ਕਰਨਾ ਵੋ ਕਰੇ, ਹਾਰ ਤਾਂ ਹੋ ਚੁੱਕੀ ਹੈ। ਐਸਾ ਹੈ ਜੋ ਕੋਸ਼ਿਸ਼ ਬਣਤੀ ਹੈ ਵੋ ਕਰ ਲੇ, ਔਰ ਇਸਮੇ ਕੁਛ ਨਹੀਂ ਨਿਕਲਨੇ ਵਾਲਾ। ਭਾਰਤੀ ਜਨਤਾ ਪਾਰਟੀ ਜਿੱਤ ਚੁੱਕੀ ਹੈ ਔਰ ਭਾਰਤੀ ਜਨਤਾ ਪਾਰਟੀ ਕੀ ਸਰਕਾਰ ਚੰਦ ਦਿਨੋਂ ਮੇ ਬਣਨੇ ਜਾ ਰਹੀ। ਦੇਖੀਏ ਐਸਾ ਹੈ, ਕਾਮ ਤੋ ਕਭੀ ਖਤਮ ਨਹੀਂ ਹੋਤੇ, ਕਾਮ ਤੋ ਚਲਤੇ ਰਹਤੇ ਹੈ। ਕੁਤਬ ਮੀਨਾਰ ਇੱਕ ਦਿਨ ਮੈਂ ਨਹੀਂ ਬਣ ਗਿਆ ਥਾ, ਇਹ ਮੂਰਖ ਹੈ। ਅਬ ਉਨਕੇ ਬੁੱਧੀ ਕਾ ਗਿਆਨ ਕਾ ਕੈਪਸੂਲ ਕੋਈ ਹੋਗਾ ਤੋ ਮੈਂ ਲਾਊਂਗਾ। ਹਮਨੇ ਤੋ ਕੱਲ ਸੇ ਹੀ ਪਰਸੋ ਜੀਤੇ ਹੈ, ਕੱਲ ਸੇ ਹੀ ਵਿਕਾਸ ਕਾਰਿਓ ਕੀ ਨੇ ਕਾਮ ਕਿਆ ਹੋਣੇ ਹੈ, ਸਾਰੋ ਕੋ ਬਾਰ ਕਾਮ ਸ਼ੁਰੂ ਕਰ। ਦੱਸ ਦੇ ਕਿ ਹਰਿਆਣਾ ਦੇ ਵਿੱਚ ਕਰਾਰੀ ਹਾਰ ਤੋਂ ਬਾਅਦ ਕਾਂਗਰਸ ਦੇ ਵੱਲੋਂ ਲਗਾਤਾਰ ਵੱਖ ਵੱਖ ਤਰ੍ਹਾਂ ਦੇ ਸਵਾਲ ਖੜੇ ਕੀਤੇ ਜਾ ਰਹੇ ਨੇ, ਜਿੱਥੇ ਕਿ ਹੁਣ ਅਨਿਲ ਵਿਜ ਨੇ ਸਿੱਧੇ ਤੌਰ ਤੇ ਇਸ ਦਾ ਜਵਾਬ ਦਿੱਤਾ ਆ। ਵੀਰੋ ਰਿਪੋਰਟ।
दिल्ली की मुख्यमंत्री आतशी तो जबरन सीएम हाउस खाली करवाउण दा मामला भखदा जा रहा है। आम आदमी पार्टी के राज्यसभा मैंबर संजय सिंह ने दिल्ली के एल जी और भाजपा से गंभीर इल्जाम लगाए ने। संजय सिंह ने कहा कि मुख्यमंत्री आतशी का समान सीएम रहायश तो बाहर सुट दिता गया, यह एक चुनी हुई महिला मुख्यमंत्री सरकार ते दिल्ली की जनता का अपमान है। भाजपा पिछले लंबे समय तो दिल्ली विधानसभा दी चोणां हार रही है, हुण वह गैर कानूनी तरीके नाल मुख्यमंत्री की रहायश ते कब्जा करना चाहती है। देश के इतिहास अज तक कदी भी किसी मुख्यमंत्री का अजिहा समान बाहर कढ़ के नहीं सुटिया गया। संजय सिंह ने कहा कि अरविंद केजरीवाल ने सारे नियमों की पालना करते हुए सीएम रहायश खाली की सी, उन्हां उत्ते इस घर का कोई बिल बकाया नहीं है। बीते दिनी दिल्ली दे मुख्यमंत्री दी रहायश नूं लैके वड्डी खबर सामने आई सी, जिथे कि दिल्ली दी मुख्यमंत्री दी रहायश नूं सील कर दिता गया सी। अते नाल ही आईयां खबरां दे मुताबिक PWD अधिकारी दी इक टीम दिल्ली दे मुख्यमंत्री दी रहायश ते पहुंची सी। दसदे कि दिल्ली मुख्यमंत्री दफ्तर दा दावा है कि उपराज्यपाल VK सक्सेना ने मुख्यमंत्री आतशी दा सारा समान मुख्यमंत्री रहायश तों बाहर सुटवाया सी। मुख्यमंत्री रहायश सील कर दिती गई सी, जिस ते अज आप दे सीनियर आगू अते राज्यसभा मैंबर संजय सिंह दी अहम प्रेस कॉन्फ्रेंस कीती गई है। अते उन्होंने इस मौके दे उत्ते कहा कि इतिहास दे विच पहली बार देखण नूं मिलिया जिथे कि पहली बार मुख्यमंत्री दी रहायश दे बाहर मुख्यमंत्री दा समान सुटिया गया। अते संजय सिंह वल्लों इस ते की कुछ बोलिया गया, आओ तुहानूं सुणाउंदे हां। सीएम आवास इस्तीफा देने के बाद अरविंद केजरीवाल जी ने खाली किया। भारतीय जनता पार्टी वाले चिल्ला चिल्ला के झूठ फैला रहे, इसीलिए मैं इनको भारतीय झूठा पार्टी कहता हूं। केजरीवाल जी ने चाबी नहीं दी, केजरीवाल जी ने घर नहीं खाली किया। मैं आज फिर से पढ़ के सुनाता हूं, प्रमाण है उस बात का कि केजरीवाल जी ने घर खाली किया। और जब घर खाली किया जाता है, सारी चीजों की जांच के बाद यह प्रमाण दिया जाता है, यह सर्टिफिकेट दिया जाता है कि यह घर खाली किया गया। इसमें क्या लिखा हुआ, सीएम हाउस की फिर चाबी सौंप दी गई रविवार को आतिशी जी को, जो मुख्यमंत्री हैं दिल्ली की। उन्होंने अपना सामान वहां पर रख दिया, आप लोगों ने दिखाया भी टीवी पे कि उनका सामान रख दिया गया। उन्होंने कैंप कार्यालय में वहां मीटिंग भी कर ली, उसके बाद जबरन दादागिरी LG के द्वारा, जबरन गुंडागर्दी भारतीय जनता पार्टी के द्वारा, जबरन मकान खाली कराया जाएगा, जबरन सामान फिकवाया जाएगा। मैं समझता हूं कि ये एक निर्वाचित मुख्यमंत्री का, दिल्ली के लोगों के जनादेश का, एक महिला मुख्यमंत्री का, दिल्ली की सरकार का यह अपमान है कि जो पार्टी 27 साल से चुनाव नहीं जीत पा रही है, वो दिल्ली के मुख्यमंत्री आवास पे जबरन कब्जा करना चाहती है। संजय सिंह ने दिल्ली दे LG नूं पूछा कि किस अधिकार दी नाल तुसी एक मुख्यमंत्री दा समान बाहर सुटिया, ए देखना होवेगा कि इस भारतीय जनता पार्टी दा कोई जवाब आउंदा या जां फिर नहीं, क्योंकि इस मौके उत्ते संजय सिंह ने भारतीय जनता पार्टी नूं भी खरियां खरियां सुना दित्तियां। ब्यूरो रिपोर्ट। भारतीय किसान यूनियन लखोवाल की महीनावार मीटिंग च मान सरकार खिलाफ संघर्ष छेड़न का फैसला लिया गया। किसान आगुआ ने कहा कि पंजाब च झोने की खरीद हमेशा 1 अक्टूबर तो शुरू होंदी सी, अज 10 तरीक तक भी मान सरकार खरीद प्रबंध मुकम्मल नहीं कर सकी। खेतीबाड़ी मंत्री ने किसान आगुआ 7 तरीक न खरीद शुरू होने का भरोसा दिता सी, पर पंजाब के सिर्फ उन्होंने जिले च खरीद चल रही है जिथे किसानों ने रोस प्रदर्शन किया। बाकी जिलों खरीद ना होने कारण किसानों की फसल मंडिया च रुल रही है, मौसम खराब होने कारण किसानों का नुकसान हो रहा है। किसान आगुआ ने कहा कि जेकर अजे भी खरीद शुरू नहीं हुई तो कल की मीटिंग सरकार खिलाफ वड्डा फैसला लिया जाएगा ते 13 तरीक तो संघर्ष विड्या जाएगा। लुधियाना च अज हुई महीना बार BKU लखोवाल की बैठक, जिस दे विच उन्होंने कहा कि मुख मुद्दे च 10 अक्टूबर होने के बावजूद झोने की खरीद शुरू नहीं हो रही। उन्होंने आख्या कि यह सरकार का फेलियर है। लखोवाल ने कहा कि हुण किसानों का सबर टुट चुकिया, किसानों की फसल मंडिया के विच रुल रही है। उन्होंने आख्या है कि इस सरकार की नलायकी करके मंडिया के विच किसानों की फसल रुल रही है, पर जेकर इसका कोई नुकसान होंदा है तो इसकी सरकार जिम्मेवार होगी। इस अलावा उन्होंने कहा कि DAP की वड्डी कमी वेखन मिल रही है। उन्होंने कहा कि असी हाईब्रिड नहीं लेना चाहते।
ਇਥੋਂ ਤੱਕ ਉਹਨਾਂ ਨੇ ਇਹ ਵੀ ਆਖ ਦਿੱਤਾ ਕਿ ਜੇਕਰ 13 ਅਕਤੂਬਰ ਤੱਕ ਕੋਈ ਹੱਲ ਨਾ ਕੱਢਿਆ ਗਿਆ ਤਾਂ ਅਸੀਂ ਸੜਕਾਂ ਤੇ ਬੈਠਾਂਗੇ। ਜਿਹੜਾ ਅੱਜ ਝੋਨੇ ਦਾ ਸੀਜ਼ਨ ਚੱਲ ਰਿਹਾ, ਜਿਹੜੀ ਖਰੀਦ ਪਿਛਲੇ ਸਾਲ ਸਾਲਾਂ ਤੋਂ 1 ਤਰੀਕ ਨੂੰ ਸ਼ੁਰੂ ਹੋ ਜਾਂਦੀ ਸੀ, ਉਹ ਅੱਜ 10 ਤਰੀਕ ਹੋ ਗਈ ਆ। ਸੂਬਾ ਸਰਕਾਰ ਇਹਦੇ ਪ੍ਰਬੰਧਾਂ ਨੂੰ ਕਰਨ 'ਚ ਪੂਰੀ ਤਰ੍ਹਾਂ ਫੇਲ ਹੋ ਗਈ ਆ। ਇਹਨਾਂ ਨੇ ਸਾਡੇ ਨਾਲ, ਅਸੀਂ 7 ਤਰੀਕ ਨੂੰ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਪਰ ਖੇਤੀਬਾੜੀ ਮੰਤਰੀ ਨੇ ਵਿਸ਼ਵਾਸ ਦਵਾਇਆ ਸੀ ਵੀ 7 ਤਰੀਕ ਨੂੰ ਸ਼ਾਮ ਨੂੰ ਖਰੀਦ ਸ਼ੁਰੂ ਹੋਜੂ। ਕੁਛ ਜ਼ਿਲ੍ਹਿਆਂ 'ਚ ਇਹਨਾਂ ਨੇ DC ਭੇਜ ਕੇ ਖਰੀਦ ਸ਼ੁਰੂ ਵੀ ਕਰਵਾਤੀ, ਇੱਕ ਡਰਾਮਾ ਸੀ। ਪਰ ਅੱਜ 10 ਤਰੀਕ ਤੱਕ ਵੀ ਜਿੱਥੇ ਕਿਤੇ ਧਰਨਾ ਮੁਜ਼ਾਹਰਾ ਲੱਗ ਜਾਂਦਾ ਉੱਥੇ ਹੀ ਖਰੀਦ ਸ਼ੁਰੂ ਹੁੰਦੀ ਆ, ਹੋਰ ਕਿਤੇ ਖਰੀਦ ਸ਼ੁਰੂ ਨਹੀਂ ਕਰਦੇ। ਅੱਜ ਸਾਡਾ ਸਬਰ ਦਾ ਪਿਆਲਾ ਟੁੱਟ ਗਿਆ। ਅੱਜ ਅਸੀਂ ਸਖ਼ਤ ਸ਼ਬਦਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਵਾਰਨਿੰਗ ਦਿੰਦੇ ਹਾਂ ਬਈ ਫੌਰੀ ਤੌਰ 'ਤੇ ਕੱਲ੍ਹ ਤੱਕ ਜੇ ਖਰੀਦ ਸਾਡੀ ਨਿਰਵਿਘਨ ਨਾ ਚੱਲੀ ਤਾਂ ਕੱਲ੍ਹ ਨੂੰ ਅਸੀਂ ਜਿਹੜਾ SKM ਦੀ ਜਿਹੜੀ ਮੀਟਿੰਗ ਆ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਅਸੀਂ ਆੜ੍ਹਤੀਏ ਵੀਰ ਵੀ ਸੱਦ ਲਏ ਆ, ਸ਼ੈਲਰ ਵਾਲੇ ਵੀਰ ਵੀ ਸੱਦ ਲਏ ਆ। ਅਸੀਂ ਆੜ੍ਹਤੀਏ ਦੇ ਸ਼ੈਲਰ ਵਾਲੇ ਵੀਰਾਂ ਨੂੰ ਵੀ ਕਹਾਂਗੇ ਵੀ ਉਹ ਸਾਡਾ ਹੁਣ ਕਿਸਾਨਾਂ ਦਾ ਸਾਥ ਦੇਣ, ਜੇ ਮਾੜਾ ਮੋਟੀ ਗੱਲਬਾਤ ਆ ਉਹਨੂੰ ਛੱਡ ਕੇ ਉਹ ਵੀ ਖਰੀਦ ਦੇ ਵਿੱਚ ਹਿੱਸਾ ਪਾਉਣ ਤੇ ਖਰੀਦ ਕਰਾਉਣ, ਕਿਉਂਕਿ ਸਾਡਾ ਨੁਕਸਾਨ ਹੋ ਰਿਹਾ, ਝੋਨਾ ਕਿਰ ਰਿਹਾ, ਸਾਡਾ ਮੌਸਮ ਖਰਾਬ ਹੋ ਗਿਆ, ਤਾਂ ਪਿਛਲੇ ਦਿਨ ਥੋੜੇ ਗੜੇ ਵੀ ਪਏ ਆ, ਉਹ 'ਚ ਵੀ ਸਾਡਾ ਨੁਕਸਾਨ ਹੋਇਆ। ਉਹਦੇ ਲਈ ਅਸੀਂ ਕੱਲ੍ਹ ਨੂੰ ਮੀਟਿੰਗ ਕਰਕੇ ਇੱਕ ਸਖ਼ਤ ਐਕਸ਼ਨ ਦੀ ਤਿਆਰੀ, ਆਉਣ ਵਾਲੇ ਦਿਨਾਂ 'ਚ ਦੁਸਹਿਰੇ ਤੋਂ ਅਗਲੇ ਦਿਨ ਕੋਈ ਸਖ਼ਤ ਐਕਸ਼ਨ ਦੀ ਅਸੀਂ ਅਗਲਾ ਫੈਸਲਾ ਲਵਾਂਗੇ। ਇਸ ਲਈ ਸਰਕਾਰ ਨੂੰ ਆਖਰੀ ਬੇਨਤੀ ਅਸੀਂ ਕਰਨ ਲੱਗੇ ਹਾਂ, ਕੱਲ੍ਹ ਤੱਕ ਜੇ ਸਰਕਾਰ ਨੇ ਕੁਛ ਨਾ ਕੀਤਾ ਤਾਂ 13 ਨੂੰ ਅਸੀਂ ਸੜਕਾਂ ਤੇ ਆਵਾਂਗੇ। ਅੱਗੇ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਨੂੰ ਚੇਤਾਵਨੀ ਦੇ ਰਿਹਾ ਕਿ ਜਲਦ ਇਸ ਦਾ ਹੱਲ ਕੱਢਿਆ ਜਾਵੇ, ਨਹੀਂ ਤਾਂ ਅਸੀਂ ਸੰਘਰਸ਼ ਕਰਾਂਗੇ ਤੇ ਸੜਕਾਂ ਤੇ ਉਤਰਾਂਗੇ। ਬਿਊਰੋ ਰਿਪੋਰਟ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ ਖਾਸ ਖਬਰਾਂ ਤੇ। ਪੰਚਾਇਤੀ ਚੋਣਾਂ 'ਚ ਹੋ ਰਹੀ ਧੱਕੇਸ਼ਾਹੀ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੇ ਲਗਾਇਆ ਗਿੱਦੜਬਾਹਾ 'ਚ ਧਰਨਾ। ਸੁਖਬੀਰ ਬਾਦਲ ਨੇ ਵੀ ਕੀਤਾ ਇਸ ਧਰਨੇ ਨੂੰ ਸੰਬੋਧਨ। ਸੁਖਬੀਰ ਬਾਦਲ ਨੇ ਕਿਹਾ, ਅਸੀਂ ਅਕਾਲੀ ਦਲ ਦੇ ਨਾਲ ਹੀ ਦੂਜੀਆਂ ਪਾਰਟੀਆਂ ਨੂੰ ਦੇਵਾਂਗੇ ਮੁਫਤ ਕਾਨੂੰਨੀ ਸਹਾਇਤਾ। ਸ਼੍ਰੋਮਣੀ ਅਕਾਲੀ ਦਲ ਨੇ ਹਾਈਕੋਰਟ ਵੱਲੋਂ 250 ਪਿੰਡਾਂ ਦੀਆਂ ਪੰਚਾਇਤਾਂ ਦੀਆਂ ਚੋਣਾਂ ਰੱਦ ਕਰਨ ਦੇ ਫੈਸਲੇ ਦਾ ਕੀਤਾ ਸਵਾਗਤ। ਅਕਾਲੀ ਆਗੂਆਂ ਨੇ ਕਿਹਾ ਕਿ ਇਹ ਫੈਸਲਾ ਮਾਨ ਸਰਕਾਰ ਦੇ ਮੂੰਹ 'ਤੇ ਚਪੇੜ ਵਾਂਗ। ਆਮ ਆਦਮੀ ਪਾਰਟੀ ਨੇ ਪੰਚਾਇਤੀ ਚੋਣਾਂ 'ਚ ਧੱਕੇਸ਼ਾਹੀ ਦੇ ਸਾਰੇ ਰਿਕਾਰਡ ਤੋੜੇ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕੀਤਾ 250 ਪਿੰਡਾਂ ਦੀਆਂ ਪੰਚਾਇਤਾਂ ਦੀਆਂ ਚੋਣਾਂ ਰੱਦ ਕਰਨ ਦਾ ਸਵਾਗਤ। ਰਾਜਾ ਵੜਿੰਗ ਨੇ ਕਿਹਾ, ਵਿਰੋਧੀ ਉਮੀਦਵਾਰਾਂ ਦੇ ਕਾਗਜ਼ ਰੱਦ ਕਰਵਾ ਕੇ ਜਸ਼ਨ ਮਨਾਉਣ ਵਾਲਿਆਂ ਦੇ ਘਰ ਹੁਣ ਮਾਤਮ ਛਾਏਗਾ, ਅਸੀਂ ਧਰਨੇ 'ਤੇ ਬੈਠਣ ਦਾ ਲਵਾਂਗੇ ਬਦਲਾ। ਰਾਜਾ ਵੜਿੰਗ ਨੇ ਮੁਕਤਸਰ ਦੇ SSP ਦਫ਼ਤਰ ਪਹੁੰਚ ਕੇ ਧੱਕੇਸ਼ਾਹੀ ਕਰਨ ਵਾਲੇ ਅਧਿਕਾਰੀਆਂ ਖਿਲਾਫ਼ ਕਾਰਵਾਈ ਦੀ ਕੀਤੀ ਮੰਗ। ਵੜਿੰਗ ਨੇ ਕਿਹਾ, ਡਿਪਟੀ ਕਮਿਸ਼ਨਰ, SDM ਤੇ RO ਖਿਲਾਫ਼ ਦਰਜ ਹੋਵੇ ਪਰਚਾ, ਅਸੀਂ ਜਲੰਧਰ ਚੋਣ 'ਚ ਮਿਲੀ ਹਾਰ ਦੀ ਭਾਜੀ ਮੋੜਨ ਨੂੰ ਤਿਆਰ। ਮਸ਼ਹੂਰ ਉਦਯੋਗਪਤੀ ਰਤਨ ਟਾਟਾ ਦਾ 86 ਸਾਲ ਦੀ ਉਮਰ 'ਚ ਦੇਹਾਂਤ। ਪ੍ਰਧਾਨ ਮੰਤਰੀ ਮੋਦੀ ਨੇ ਰਤਨ ਟਾਟਾ ਦੇ ਦੇਹਾਂਤ 'ਤੇ ਕੀਤਾ ਦੁੱਖ ਦਾ ਪ੍ਰਗਟਾਵਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਰਤਨ ਟਾਟਾ ਦੀ ਸਖ਼ਤ ਮਿਹਨਤ ਅਤੇ ਸਾਦਗੀ ਨੌਜਵਾਨਾਂ ਨੂੰ ਹਮੇਸ਼ਾ ਕਰਦੀ ਰਹੇਗੀ ਪ੍ਰੇਰਿਤ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਅਤੇ ਦੇਖਦੇ ਰਹੋ TV ਪੰਜਾਬ।